सत श्री अकाल सारे नू एंड वेलकम टू येट अनदर व्लॉग। अज असी जा रहे हैं पौंडीचेरी और देखो पिछे रीत तैयार हो जाती है। हेलो, वैसे अज ट्रैवल करने लिए मौसम बहुत वधिया है। हैव अ लुक। हाय गाइस, चलो असी रेडी हो गए हैं और हुन असी जावांगे पौंडीचेरी। हेलो, ड्राइवर चेंज हो गया। So long and driving. Yes, आज नवरीत सानू पूरा पांडिचेरी तक पहुंचाऊगी। तो वैसे साड़ा प्लान है हुण असी रस्ते जांदे जांदे ऑरविल रुकांगे ते असी तुहानू दिखावांगे। मम्मी पहले ही तैयार होके बह गए अपने चश्मे ला के। पापा दी सोन दी तैयारी है जो कि शुरू हो गई है। ते खुशी देखो ड्राइविंग दी। वैसे नवरीत लाइक तमिलनाडु च बहुत पहली बार चला रही हूं। ऑलमोस्ट कल भी चलाई सी मैं। हां कल भी चलाई सी बट मेन रोड पे। मेन हाईवे पे पहली बार चलाओगी। आई विल शो यू सम क्लिपेट्स ऑफ दैट। साड़ी चाह उत्थे बन रही है। ये आंटी साड़ी चाह बना के देंगे। नहीं नहीं ये आंटी बना के देंगे। टी रेडी। ये हो हमारे अमली पति और हमारे अमली पिताजी। ये दोनों को चाय की लत लगी हुई है यार। इट्स इम्पोर्टेंट लाइक वाटर। हाँ हाँ वो बॉडी में चाह चाहिए होंगी है। ठीक है जी। अपने बाल उड़ रहे हैं। हवा बहुत तेज चल रही है। हाँ प्लस सागर जैसी ये सब बता तेरा नाम है क्या रीत। I'm busy. I know. Stop it. Pio pio. मेरी आई शेड्स मम्मा दी टी शर्ट ना मैच कर रहे ने। मंगा मन हमने अब चेंज कर लिया अपनी सीट। ड्राइवर चेंज हो गया। नी पैन लग गया। हाँ क्योंकि ड्राइवर ने चाय पी लिया हूँ। चुस्ती आ गई ड्राइवर चाय। हाँ मैं थोड़ी सुस्त होगी। अल्लाह थोड़ा जा हो सीखा। नहीं बहुत बढ़िया ड्राइव की थी। बहुत बढ़िया हाईवे थे। नेशनल हाईवे। मॉम 45 32।
ऑरोविले एंड इतने एक साइलेंट स्पेस है जिथे सारी इन्फॉर्मेशन है। एंड वो जो दिख रहे थोड़ा उत्थे वो यदा मॉडल है ऑरोविले का, अस तुम दिखावे किमें दिखते हैं, बट इतने सारे 3D मॉडल्स दिखते हैं। एंड अंदरों ये कुछ एवं है, बार भी अस तुम दिखावे। ये भी एक 3D मॉडल है, यदा वो बॉल के अंदर जो तुम देखा से होनी वो सगा। तो जिमें असं इनफॉर्मेशन डेक तो बाहर आने इतने कैफेज ने, वो एक कैफे है, यस वेरी ग्रीन आ बैम्बूज ने। इतने एक होर कैफे है चाह चू पीण लई, उत्थे आइसक्रीम बहुत वधिया मिलती मम्मी कहिंदे। तो इतने शॉपिंग है, या चलो फिर चलिए असी पानी की बॉटल ले लिए, प्यास लग रही है। इतने आइसक्रीम काफ़ी वधिया सी, आंदे खावांगे। तो इतने शॉप्स जड़िया ने असी उन्हें थोड़ी जी वाली एक्सप्लोर की है, ये काफ़ी एवं लाइक ब्लॉक पेंटिंग वगैरह एंड हैंडमेड आर्टिकल्स ने, लाइक एयररिंग्स वगैरह क्रोशे दे बने हुए एवं कुछ है। दिस इज सिटिंग एरिया, मॉम डैड थोड़ा चिल कर रहे ने। ये मेरे पति, हम आप इतने आइसक्रीम खाने आए हैं। मैं चाह फ्लेवर ले रहा, रीत एज यूजुअल चॉकलेट फ्लेवर ले रही है, एंड मम्मी पापा उत्ते ले रहे हैं। हम असं जा रहे हैं मातरी मंदिर व्यू पॉइंट वाल, जो कि इधर जाता रस्ता। 1 बजे बंद हो जाए, 12 ऑलरेडी बज चुके हैं, सानू आइसक्रीम खानी सी। यस एंड रीत बिल्कुल बिजी आइसक्रीम खान च, एक्सचेंज ऑफर्स चल रहे ने। वैसे आप ऑलमोस्ट पहुंच गए, काफी वधिया जा यू नो जंगली जा रस्ता है। यस ते एंड मेरी आइसक्रीम भी खत्म हो गई, सारे ने खा ली, सारे ने खत्म कर दी। यू आर स्लो ईटर, या यू आर स्लो ईटर, बट दैट्स गुड। कैसा लग रहा है आपको? I enjoy nature, मैंने बहुत मजा आंदा। I know, गर्मी तो नहीं लग रही? I don't care, थोड़ी जी है बट ठीक है, bearable, लाइक धुप नहीं हैगी। हाँ बढ़िया, आ गया ना बढ़िया ना रॉक दा। ओह वाओ, इधर भी छोड़ होल दे कितना है। On the way, on the way. इतने कैमरे रॉक है विच हॉलो बनाया हुआ है, एंड ये सारे लाइक फोटोज क्लिक करवा रहे हैं बच्चे बच्चे। ओके चलिए।
ਆਪਾਂ ਸਾਈਕਲ ਲੈ ਕੇ ਵੀ ਆ ਸਕਦੇ ਹਾਂ, ਬੱਸ ਰਿਕਸ਼ਾ ਵੀ ਆ ਸਕਦੇ ਹਾਂ, ਬਟ ਅਸੀਂ ਤੁਰ ਕੇ ਆਉਣਾ ਪ੍ਰੈਫਰ ਕੀਤਾ ਵੀ ਕਰਦੇ ਅਸੀਂ ਹਰ ਛੋਟੀ ਤੋਂ ਛੋਟੀ ਚੀਜ਼ ਐਕਸਪਲੋਰ ਕਰਨੀ ਸੀ ਇੱਥੇ। ਯੈਸ ਤੇ ਇਹ ਹੈ ਚੱਪਲ ਗਿਰੇ ਹੋਏ। ਯੈਸ ਚਲੋ ਦਿਖਾਈਏ। ਓ ਹਾਂ ਨਾ ਹਾਂ ਮੰਮਾ ਆਈ ਚੱਪਲਸ। ਤੇ ਇਫ ਯੂ ਲੁੱਕ ਬਿਯੋਂਡ ਆਈ ਚੱਪਲਸ ਯੂ ਵਿਲ ਸੀ ਸੋਲਰ એનર્ਜੀ। ਇਹਦੀ ਇਹ ਸਾਰੀ ਬ੍ਰਾਂਚਸ ਨਿਕਲੀਆਂ ਹੋਈਆਂ ਨੇ, ਇਹ ਇਹਦੀ ਬ੍ਰਾਂਚ ਨਹੀਂ ਹੈਗੀ। ਇਹ ਸਾਰੀਆਂ ਇਹਦੇ ਜੜ੍ਹਾਂ ਨੇ, ਐਕਚੁਅਲੀ ਪੇੜ ਨਹੀਂ ਹੈਗੇ। ਲੈਟਸ ਹੈਵ ਅ ਕਲੋਜ਼ਰ ਲੁੱਕ। ਸਾਰੀਆਂ ਰੂਟਸ ਨਹੀਂ ਹੈ। ਹਾਂਜੀ ਉਹ ਦੇਖੋ ਬ੍ਰਾਂਚਸ ਨਿਕਲੀਆਂ ਹੋਈਆਂ ਨੇ, ਬਹੁਤ ਸਾਰੇ ਪੇੜ ਨੇ ਹਨਾ। ਆ ਦੇਖੋ ਇੱਥੇ ਕਲੀਅਰਲੀ ਦਿਖ ਰਿਹਾ ਹੈ ਕਿ ਉੱਥੋਂ ਪੇੜ ਤੋਂ ਆਹ ਬ੍ਰਾਂਚ ਨਿਕਲੀ ਹੋਈ ਹੈ। ਇਹ ਵੀ ਰੂਟਸ, ਹਾਂ ਕ੍ਰੋਪ ਰੂਟਸ, ਹਾਂ PROP ਕ੍ਰੋਪ ਰੂਟਸ, ਕ੍ਰੋਪ ਰੂਟਸ ਬਨਿਆਨ ਟ੍ਰੀ ਦੀ ਹੁੰਦੀ ਹੈ ਨਾ। ਆ ਬਨਿਆਨ ਟ੍ਰੀ ਹੈ, ਬਹੁਤ ਪੁਰਾਣਾ ਹੈ, ਬਹੁਤ ਜ਼ਿਆਦਾ ਪੁਰਾਣਾ ਹੈ। ਜਿਹੜੀਆਂ ਰੂਟਸ ਨੇ ਉਹ ਐਵੇਂ ਲੱਗ ਰਹੇ ਨੇ ਸਟੈਮ ਹੁੰਦੀ ਹੈ। ਸਟੈਮ ਦੇ ਉੱਪਰ ਫਿਰ ਦੇਖੋ ਅੱਗੇ ਰੂਟਸ ਕਿੰਨੇ ਨਿੱਕੀਆਂ ਨਿੱਕੀਆਂ ਆਈਆਂ, ਉਹ ਦੇਖੋ ਉਹ ਮੇਨ ਸਟੈਮ ਤੇ। ਹਾਂਜੀ ਰੈਸਟਿੰਗ ਏਰੀਆ। ਇਹ ਪੇੜ ਪੂਰਾ ਚੰਗੀ ਤਰ੍ਹਾਂ ਇੱਥੇ ਫੈਲਿਆ ਹੋਇਆ ਹੈ ਅਤੇ ਹੁਣ ਆਪਾਂ ਇੱਧਰ ਜਾਵਾਂਗੇ ਐਂਡ ਇੱਥੇ ਵਿਊ ਪੁਆਇੰਟ ਹੈ। ਹਾਂਜੀ ਬੰਦ ਨੇ ਇਹ ਪਰ ਲੋਕ ਆ ਕੇ ਰਹਿ ਰਹੇ ਨੇ ਡਿਫਰੈਂਟ ਡਿਫਰੈਂਟ ਕੰਟਰੀਜ਼ ਤੋਂ, ਬਟ ਜਦੋਂ ਉੱਥੇ ਰਹਿੰਦੇ ਨੇ ਉੱਥੇ ਕੰਟਰੀਜ਼ ਦਾ ਕੋਨਸੈਪਟ ਹੀ ਨਹੀਂ ਹੈਗਾ। ਔਰੋਵਿਲੇ ਵਿੱਚ ਰਹਿਣ ਲਈ ਜੋ ਕੰਡੀਸ਼ਨਸ ਨੇ ਉਹ ਤੁਸੀਂ ਡਿਸਕ੍ਰਿਪਸ਼ਨ ਵਿੱਚ ਦੇਖ ਸਕਦੇ ਹੋ, ਬਟ ਓਵਰਆਲ ਇਨ ਸ਼ੋਰਟ ਗੱਲ ਇਹ ਹੈ ਕਿ ਇੱਥੇ ਗਿਵਿੰਗ ਸਪੇਸ ਨੂੰ ਇਨਕਰੇਜ ਕੀਤਾ ਜਾਂਦਾ ਹੈ। ਇੱਥੇ ਕੋਈ ਬਾਉਂਡਰੀਜ਼ ਨਹੀਂ ਹੈਗੀਆਂ, ਇੱਥੇ ਕੋਈ ਦੇਸ਼ ਨਹੀਂ ਹੈਗਾ, ਕੁਛ ਨਹੀਂ, ਸਾਰੇ ਇੱਕ ਯੂਨੀਵਰਸਲ ਵਰਲਡ ਵਿੱਚ ਰਹਿ ਰਹੇ ਨੇ, ਠੀਕ ਹੈ। ਸੈਕਿੰਡਲੀ ਇੱਥੇ ਜੋ ਵੀ ਲੋਕ ਰਹਿੰਦੇ ਆ ਉਹ ਆਪਣੇ ਸਕਿੱਲਸ ਜਿਹੜੇ ਵੀ ਹੈ ਉਹਨਾਂ ਦੇ ਉਹਦੇ ਹਿਸਾਬ ਨਾਲ ਕੰਟਰੀਬਿਊਟ ਕਰਦੇ ਆ, ਇੱਕ ਦੂਜੇ ਨੂੰ ਸਿਖਾਉਂਦੇ ਆ ਅਤੇ ਹਾਰਮਨੀ ਵਿੱਚ ਰਹਿੰਦੇ ਆ। ਜਿਵੇਂ ਕੋਈ ਕਾਰਪੈਂਟਰ ਹੈ ਉਹ ਸਾਰਿਆਂ ਨੂੰ ਕਾਰਪੈਂਟਰੀ ਸਿਖਾ ਦਿੰਦਾ ਹੈ,
ਐਂਡ ਵਰਕਸ਼ਾਪਸ ਲੈ ਕੇ ਵਿਜ਼ਿਟਰਸ ਨੂੰ ਵੀ ਸਿਖਾਉਂਦੇ ਹਨ। ਓਵਰਆਲ ਇਟਸ ਅ ਵੈਰੀ ਡਿਫਰੈਂਟ ਲਿਵਿੰਗ ਕਨਸੈਪਟ ਐਂਡ ਸ਼ੁੱਡ ਬੀ ਐਕਸਪੀਰੀਅੰਸਡ ਵਾਂਸ ਇਨ ਅ ਲਾਈਫ ਟਾਈਮ। ਜਿਹੜੀ ਵਾਲ ਹੈ ਨਾ ਤੁਸੀਂ ਦੇਖਦੇ ਹੋ ਪਿੱਛੇ, ਇਹ 24 ਕੈਰਟ ਪਲੇਟਸ ਦੀ ਬਣੀਆਂ ਹੋਈਆਂ ਨੇ, ਉਹਦੀ ਬਣੀ ਹੋਈ ਹੈ। ਇਹਦੇ ਅੰਦਰ ਕੋਈ ਲਾਈਟ ਨਹੀਂ ਹੈ, ਆਰਟੀਫਿਸ਼ੀਅਲ ਸਨ ਦਾ ਉੱਪਰੋਂ ਰੇਸ ਪੈਂਦੀਆਂ ਨੇ, ਅੰਦਰ ਪ੍ਰਿਜ਼ਮ ਰੱਖਿਆ ਹੋਇਆ ਉਹਦੇ ਨਾਲ ਉਹ ਲਾਈਟ ਅਪ ਹੁੰਦਾ ਅਤੇ ਰੂਮਸ ਨੇ ਆਪਣੀ ਆਵਾਜ਼ ਇੱਥੇ ਇੰਨੇ ਟਾਈਮਸ ਜ਼ਿਆਦਾ ਹੋ ਕੇ ਹੁੰਦੀ ਹੈ। ਬਹੁਤ ਮਤਲਬ ਅੱਛਾ ਐਕਸਪੀਰੀਅੰਸ ਹੁੰਦਾ, ਇੱਕ ਤਰ੍ਹਾਂ ਦੀ ਮੈਡੀਟੇਸ਼ਨ ਹੈ, ਜਿੱਦਾਂ ਤੁਸੀਂ ਸਵਰਗ 'ਚ ਨਹੀਂ ਆ ਗਏ ਹੁੰਦੇ ਉੱਦਾਂ ਦੀ ਫੀਲਿੰਗ ਹੈ ਦੇ ਅੰਦਰ ਜਾ ਕੇ। ਇਹਦੇ ਲਈ ਤੁਹਾਨੂੰ ਅਪੁਆਇੰਟਮੈਂਟ ਲੈਣੀ ਪੈਂਦੀ ਇੱਕ ਦਿਨ ਪਹਿਲਾਂ, ਕਾਰ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ, ਇੱਦਾਂ ਨਹੀਂ ਆ ਸਕਦੇ ਆਪਾਂ। ਹੁਣ ਆਪਣੀ ਇੰਨੀ ਜ਼ਿਆਦਾ ਮਤਲਬ ਉਹ ਕਰਦੀ ਹੈ, ਲਾਊਡ ਹੋ ਜਾਂਦੀ ਹੈ, ਕਿ ਉੱਥੇ ਜੇ ਤੁਹਾਨੂੰ ਖਾਂਸੀ ਵੀ ਆਉਂਦੀ ਹੈ ਤਾਂ ਉੱਥੇ ਰੂਮਸ ਨੇ, ਜਦੋਂ ਤੁਸੀਂ ਚੱਲਦੇ ਹੋ ਤਾਂ ਉਹ ਕਹਿੰਦੇ ਨੇ ਤੁਸੀਂ ਉਹ ਰੂਮ 'ਚ ਜਾ ਕੇ ਬੰਦ ਹੋ ਕੇ ਉੱਥੇ ਖਾਂਸੀ ਕਰੋ। ਅਸੀਂ ਆਉਂਦੇ ਹੋ ਥੋੜ੍ਹਾ ਟਾਇਰਡ ਹੋ ਗਏ ਸੀ, ਇਸ ਲਈ ਅਸੀਂ ਆਟੋ ਲੈ ਲਿਆ। ਬੱਸ ਵੀ ਜਾਂਦੀ ਹੈ ਬਟ ਬੱਸ 'ਚ ਬਹੁਤ ਰਸ਼ ਹੁੰਦਾ ਤਾਂ ਸਾਨੂੰ ਆਟੋ ਥੋੜ੍ਹਾ ਕਨਵੀਨੀਅੰਟ ਲੱਗਿਆ। ਮੋਰ ਓਵਰ ਇੱਥੇ ਬਾਈਕਸ ਵੀ ਤੁਸੀਂ ਰੈਂਟ 'ਤੇ ਲੈ ਸਕਦੇ ਹੋ ਨਾ, ਈ-ਬਾਈਕਸ, ਈ-ਬਾਈਕਸ, ਸਕੂਟਰੀਜ਼। ਓਕੇ, ਯੈਸ, ਸੋ ਯੂ ਕੈਨ ਐਕਸਪਲੋਰ ਦ ਏਰੀਆ, ਇਟਸ ਅ ਬਿਗ ਏਰੀਆ। ਯਾ, ਫੂਡ ਕੋਰਟ ਜਾ ਰਹੇ ਹਾਂ, ਥੋੜ੍ਹੀ ਭੁੱਖ ਲੱਗ ਰਹੀ ਹੈ, ਕੁਝ ਖਾਵਾਂ ਪੀਵਾਂਗੇ, ਪੇਟ ਪੂਜਾ ਕਰੇਂਗੇ ਹਮ। ਇੱਥੇ ਆ ਗਿਆ ਫੂਡ ਕੋਰਟ 'ਤੇ, ਇਟਸ ਨੋਟ ਐਗਜੈਕਟਲੀ ਫੂਡ ਕੋਰਟ, ਇਟਸ ਅ ਕੈਫੇ। ਇੱਥੇ ਖਾਣ ਦਾ ਇੱਧਰ ਸ਼ੋਪਸ ਵੀ ਨੇ, ਆਪਾਂ ਤੁਹਾਨੂੰ ਦਿਖਾਵਾਂਗੇ। ਇੱਥੇ ਇੱਕ ਬੁਟੀਕ ਵੀ ਹੈ, ਯੈਸ, ਅਤੇ ਇੱਕ ਇੱਥੇ ਵੀ ਹੈ ਬੁਟੀਕ, ਇਹ ਕਾਲਕੀ ਕੋਸ਼ਲਿਨ ਦਾ ਬੁਟੀਕ ਹੈ। ਅਸੀਂ ਜਾਵਾਂਗੇ, ਦਿਖਾਵਾਂਗੇ। Yes. Dekho, decoration series mein. Haan. And काफी चीज़ें recycle करके ना ने decoration. कुछ waste नहीं कर दे। Last time देखी थी एक shop जाते गए थे कि उसे भी उन्होंने काफी ना पुरानी jeans नो दी pockets नो एक plain clothes दे ऊपर लगा के ऐसे hang करने ली like सामान रखने ली उन्होंने बनाया हुआ ऐसे का। हाँ जी। पुरानी jeans दी pocket वाला area cut करके ऐसे कपड़े ऊपर काटे। Interesting. ਸਟਿਚ ਕਰਦੇ ਸਟਿਚ ਕਰਦੇ ਐਂਡ ਇਹ ਇੱਥੇ ਓਪਨ ਏਅਰ ਥੀਏਟਰ ਹੈ ਵੈਸੇ ਛੋਟਾ ਜਿਹਾ, ਅਤੇ ਇੱਥੇ ਇੰਟੀਰੀਅਰ ਡੈਕੋਰੇਸ਼ਨ ਵਗੈਰਾ ਲਈ ਇੱਥੇ ਕੈਂਡਲਸ ਵੀ ਨੇ ਬਹੁਤ ਵਧੀਆ ਵਧੀਆ ਐਂਡ ਕਾਫੀ ਐਕਸਪੈਂਸਿਵ, ਯੈਸ। ਸੋ ਆਪਾਂ ਉਹ ਵੀ ਦਿਖਾਵਾਂਗੇ, ਪਹਿਲਾਂ ਆਪਾਂ ਥੋੜ੍ਹਾ ਜਿਹਾ ਖਾਣਾ ਖਾ ਲਈਏ ਕੈਫੇ ਜਾ ਕੇ। ਆਪਾਂ ਆਪਣੀ ਪੇਟ ਪੂਜਾ ਪੂਰੀ ਕਰ ਲਈ ਹੈ ਐਂਡ ਖਾਣਾ ਬਹੁਤ ਟੇਸਟੀ ਸੀ। ਜੇ ਤੁਸੀਂ ਔਰ ਵੀ ਲਾਉਂਦੇ ਹੋ ਕਦੇ ਤਾਂ ਇੱਥੇ ਆ ਕੇ ਖਾਣਾ ਖਾਇਓ। ਵੈਸੇ ਆਪਸ਼ਨ ਘੱਟ ਹੀ ਨੇ, ਇੱਕ ਦੋ ਆਪਸ਼ਨ ਹੀ ਨੇ, ਬਟ ਅਸੀਂ ਮੈਨਿਊ ਸ਼ੇਅਰ ਕਰਾਂਗੇ, ਤੁਸੀਂ ਮੈਨਿਊ ਦੇਖ ਕੇ ਐਸਟੀਮੇਟ ਲਾ ਸਕਦੇ ਕਿ ਖਾਣਾ ਕਿੰਨਾ ਵਧੀਆ ਹੋਊਗਾ, ਕਿੰਨਾ ਐਵਰੀਥਿੰਗ ਇਜ਼ ਔਰਗੈਨਿਕ ਹੋ ਰਿਹਾ। ਅਤੇ ਇਹ ਇੱਥੇ ਦੀ ਕੈਂਡਲਸ ਨੇ ਬਾਏ ਦ ਵੇ,
देखो कि सोनिया बनाई हुई है एंड बहुत बड़ी है कैंडल लाइक यू कैन सी माय 12 किलो की कैंडल है। हाँ ये तो 10,000 की है, ये कितनी सोनी है। ਇਹ ਆਈ ਥਿੰਕ ਇਹ ਲੈਕਸ ਵਿੱਚ ਨੇ, ਇਹਨਾਂ ਦੇ ਪ੍ਰਾਈਜ਼ ਕਿੱਥੇ ਤਾਂ ਲਿਖੇ ਹੋਏ ਸੀ ਮੈਂ ਦਿਖਾਊਂਗਾ, ਬਟ ਇਹ ਬਹੁਤ ਸੋਹਣੀ ਕੈਂਡਲ ਹੈ ਐਂਡ ਇਹ ਬਹੁਤ ਵੱਡਾ ਬਲੌਕ ਹੈ। ਯਾ ਇਹਨਾਂ ਨੇ ਕਿਹਾ ਡੂ ਨੋਟ ਟੱਚ, ਠੀਕ ਹੈ ਟੱਚ ਨਹੀਂ ਕਰਨਾ ਇਹਨਾਂ ਨੂੰ। ਅਸੀਂ ਹੁਣ ਔਰੋਵਿਲ ਘੁੰਮ ਲਏ ਹਾਂ ਅਤੇ ਹੁਣ ਅਸੀਂ ਵਾਪਸ ਜਾਣ ਲੱਗੇ ਹਾਂ, ਵਾਪਸ ਮਤਲਬ ਅੱਗੇ ਪੌਂਡੀਚੇਰੀ। ਯੈਸ, ਕਲੱਬ ਮਹਿੰਦਰਾ ਰਿਜ਼ੋਰਟ ਪੌਂਡੀਚੇਰੀ, ਫਿਰ ਅਸੀਂ ਉੱਥੇ ਥੋੜ੍ਹਾ ਰੈਸਟ ਕਰਾਂਗੇ ਐਂਡ ਫਿਰ ਈਵਨਿੰਗ 'ਚ ਫਿਰ ਘੁੰਮਣ ਜਾਵਾਂਗੇ। ਸੋ ਅੱਗੇ ਜਾ ਕੇ ਅਸੀਂ ਤੁਹਾਨੂੰ ਪਹੁੰਚਾਂਗੇ, ਹੁਣ ਰਸਤੇ ਵਿੱਚ ਥੋੜ੍ਹਾ ਥੋੜ੍ਹਾ ਵੀਡੀਓਜ਼ ਦਿਖਾਵਾਂਗੇ ਕੁਛ ਵਧੀਆ ਅਗਰ ਆਇਆ ਤਾਂ, ਐਂਡ ਪੌਂਡੀਚੇਰੀ ਪਹੁੰਚ ਕੇ ਤੁਹਾਨੂੰ ਦੱਸਦੇ ਹਾਂ ਐਂਡ ਅਸੀਂ ਆਪਣਾ ਰਿਜ਼ੋਰਟ ਦਿਖਾਵਾਂਗੇ। ਬਾਏ ਬਾਏ।